ਪਾਣੀ ਦੇ ਹੱਥ ਪੈਰ ਨਹੀਂ ਹੁੰਦੇ ਲੇਕਿਨ ਬੰਦੇ ਨੂੰ ਫਿਰ ਵੀ ਡਬੋ ਡਬੋ ਕੇ ਮਾਰਦਾ। ਦੇਖੋ ਪਾਣੀ ਦੇ ਹੱਥ ਪੈਰ ਤੇ ਕੋਈ ਨਹੀਂ ਦੂਸਰੇ ਦੇਸ਼ 'ਚੋਂ ਤੁਰਿਆ, ਇਹ ਸਾਡੇ ਘਰਾਂ ਤੱਕ ਆ ਗਿਆ, ਬੰਦੇ ਘਰੋਂ ਬੇਘਰ ਹੋ ਗਏ, ਆਪਣੀ ਜਾਨ ਆਪਣੇ ਜਾਨਵਰਾਂ ਨੂੰ ਬਚਾ ਕੇ ਨਿਕਲੇ। ਕਾਫੀ ਫਸਲਾਂ ਦਾ ਨੁਕਸਾਨ ਹੋ ਗਿਆ, ਖਲੋਤੀਆਂ ਫਸਲਾਂ ਤਬਾਹ ਹੋ ਗਈਆਂ, ਮੁੰਜੀ ਦਾ ਮਕਈ ਦਾ ਕਾਫੀ ਨੁਕਸਾਨ ਹੋਇਆ। ਕਮਾਲ ਵੇਖ ਲਓ 10-10 ਫੁੱਟ ਉਹਦੀ ਹਾਈਟ ਹੈ ਲੰਬਾ, ਲੇਕਿਨ ਉਹ ਵੀ ਤਬਾਹ ਹੋ ਗਿਆ। ਅੱਜ 30 ਅਗਸਤ 2025 ਹੈ, ਦਿਨ ਹਫਤੇ ਦਾ ਅਪਡੇਟ ਦਿਆਂਗੇ ਅੱਜ ਸਮੁੰਦਰੀ, ਚੀਚਾਵਤਨੀ, ਫੋਰਟਾਬਾਸ ਤੇ ਸਿੰਧ ਕੰਨਰੀ ਮਾਰਕੀਟ, ਇਸ ਤੋਂ ਇਲਾਵਾ ਸਾਦਕਾਬਾਦ ਰਹੀਮ ਯਾਰ ਖਾਨ ਤੋਂ। ਬੁਰੀ ਖਬਰ ਹੈ ਕਿ ਫਸਲਾਂ ਕਾਫੀ ਤਬਾਹ ਹੋਈਆਂ, ਹੁਣ ਕਾਫੀ ਨੁਕਸਾਨ ਹੋਏਗਾ, ਕਾਫੀ ਕਿੱਲਤ ਹੋਏਗੀ, ਜਿਹੜੇ ਰੇਟ ਨੇ ਉਹ ਕਾਫੀ ਜ਼ਿਆਦਾ ਹੋਣਗੇ। ਅੱਛਾ ਪਹਿਲੇ ਅਪਡੇਟ ਦਿੰਦੇ ਹਾਂ ਸਮੁੰਦਰੀ ਤੋਂ। ਕਣਕ 2800 ਤੋਂ ਲੈ ਕੇ 2950 ਰੁਪਏ ਤੱਕ, ਮਕਈ 2600 ਤੋਂ ਲੈ ਕੇ 3250 ਰੁਪਏ ਤੱਕ, ਦੇਸੀ ਮਕਈ ਜਿਹੜੀ ਹੈ 4000 ਤੋਂ ਲੈ ਕੇ 5500। ਦੇਸੀ ਮਕਈ ਦਾ ਰੇਟ ਥੋੜਾ ਜਿਹਾ ਬਿਹਤਰ ਹੁੰਦਾ, ਅੱਜ ਮੈਕਸਿਮਮ ਜਿਹੜੀ ਦੇਸੀ ਮਕਈ ਹੈ 5500 ਰੁਪਏ ਤੱਕ। ਸਰੋਂ ਰਾਇਆ 8000 ਤੋਂ ਲੈ ਕੇ 8500, ਗੋਭੀ ਸਰੋਂ 8000 ਤੋਂ ਲੈ ਕੇ 8500, ਹਾਈ ਓਲਾ 8300 ਤੋਂ ਲੈ ਕੇ 8500, ਤੇ ਜਿਹੜੀ ਪੀਲੀ ਸਰੋਂ ਹੈ ਉਹ 8500 ਤੋਂ ਲੈ ਕੇ 9000 ਰੁਪਏ ਤੱਕ। ਇਸ ਤੋਂ ਬਾਅਦ ਅਪਡੇਟ ਦਈਏ ਤਿਲ ਦੀ, 10000 ਤੋਂ ਲੈ ਕੇ 11500 ਰੁਪਏ ਤੱਕ, ਬਾਜਰਾ 4000 ਤੋਂ ਲੈ ਕੇ 4200, ਲਾਲ ਚਰੀ ਜਿਹੜੀ ਪੁਰਾਣੀ ਹੈ 4500 ਤੋਂ ਲੈ ਕੇ 5500, ਨਵੀਂ ਜਿਹੜੀ ਚਰੀ ਹੈ 4800 ਤੋਂ ਮੈਕਸਿਮਮ 4800, 4500 ਤੋਂ ਸਟਾਰਟ ਹੋ ਕੇ 4800 ਰੁਪਏ ਤੱਕ, ਰਵਾਂ 16000 ਤੋਂ ਲੈ ਕੇ 18000। ਸਾਦਕਾਬਾਦ ਰਹੀਮ ਯਾਰ ਖਾਨ ਕਣਕ ਤੋਂ ਅਪਡੇਟ ਦਈਏ ਤਕਰੀਬਨ ਰਹੀਮ ਯਾਰ ਖਾਨ 3050, ਸਾਦਕਾਬਾਦ 3130 ਰੁਪਏ ਤੱਕ ਮੈਕਸਿਮਮ, ਚੀਚਾਵਤਨੀ 2980 ਰੁਪਏ ਤੱਕ, ਸਮੁੰਦਰੀ 2800 ਤੋਂ ਲੈ ਕੇ ਮੈਕਸਿਮਮ 2950 ਰੁਪਏ ਤੱਕ। ਐਸੀ ਕਣਕ ਦੀ ਅਪਡੇਟ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕਣਕ ਹੈ ਮਜ਼ਬੂਤ ਹੱਥਾਂ ਦੇ ਵਿੱਚ ਹੈ ਤੇ ਇਹਦਾ ਫਿਊਚਰ ਬਿਹਤਰ ਹੋਏਗਾ, ਰੇਟ ਜ਼ਿਆਦਾ ਹੋਣਗੇ। ਚੀਚਾਵਤਨੀ ਤੋਂ ਅਪਡੇਟ ਦਿੰਦੇ ਹਾਂ ਕਪਾਹ ਦੀ, 6800 ਤੋਂ ਲੈ ਕੇ 7000, ਲਾਲ ਜਵਾਰ ਜਿਹੜਾ ਨਵਾਂ ਵੇ 5800 ਤੋਂ ਲੈ ਕੇ 6000। ਫੋਟਾਬਾਸ ਤੋਂ ਅਪਡੇਟ ਦੇ ਰਹੇ ਹਾਂ ਗਵਾਰਾ, ਮੈਕਸਿਮਮ 5500, ਨਰਮਾ 6000 ਤੋਂ ਲੈ ਕੇ 7200, ਦੇਸੀ ਕਪਾਹ 8700 ਤੋਂ ਲੈ ਕੇ 11150 ਰੁਪਏ ਤੱਕ, ਦੇਸੀ ਕਪਾਹ ਜਿਹੜੀ 11150। ਹੁਣ ਅਪਡੇਟ ਦਿੰਦੇ ਹਨ ਤੇ ਸਿੰਧ ਕੰਨਰੀ ਮਾਰਕੀਟ, ਅਲਸੀ 9000 ਰੁਪਏ ਮੈਕਸਿਮਮ 9000 ਰੁਪਏ, ਬਰਸਨ ਹੈ ਜਿਹੜਾ 20000 ਰੁਪਏ, ਹਾਲੋਂ 10000 ਰੁਪਏ ਤੱਕ, ਤੇ ਜਿਹੜੀ ਸੌਂਫ ਹੈ 10000 ਤੋਂ ਲੈ ਕੇ 11000 ਰੁਪਏ ਤੱਕ। ਇਹ ਸੀ ਅੱਜ ਦੀ ਅਪਡੇਟ।